ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਚੈਨਲ ਸ਼ਾਮ ਪੰਜਾਬੀ ਤੇ ਮੈਂ ਸ਼ਾਲੂ ਤੁਹਾਡਾ ਸਵਾਗਤ ਕਰਦੀ ਹਾਂ। ਲੋ ਜੀ ਫਿਲਮ ਕਾਲਾ ਸ਼ਾਹ ਕਾਲਾ ਕਿਨੇ ਕਿਨੇ ਨਹੀਂ ਵੇਖੀ, ਵੈਸੇ ਕੋਈ ਵੀ ਨਹੀਂ ਹੋ ਸਕਦਾ ਜਿਨੇ ਇਹ ਫਿਲਮ ਨਾ ਦੇਖੀ ਹੋਵੇ, ਕਿਉਂਕਿ ਫਿਲਮ ਵਧੀਆ ਹੀ ਬਹੁਤ ਸੀ ਤੇ ਫਿਲਮ ਦੇ ਨਾਮ ਤੋਂ ਇਹ ਲੱਗ ਰਿਹਾ ਸੀ ਕਿ ਆਖਿਰ ਫਿਲਮ ਦੇ ਵਿੱਚ ਕੀ ਹੋਵੇਗਾ ਅਤੇ ਜੋ ਨਾਮ ਸੀਗਾ ਉਸ ਤੋਂ ਕਿੰਨੀ ਜ਼ਿਆਦਾ ਬਿਹਤਰ ਇਹ ਫਿਲਮ ਸੀ। ਯਾਨੀ ਇਹ ਕਿਹਾ ਜਾ ਸਕਦਾ ਹੈ ਕਿ ਬਿੰਨੂ ਢਿੱਲੋਂ ਅਤੇ ਸਰਗੁਣ ਮਹਿਤਾ ਦੀ ਦੋਨੋਂ ਜਣਿਆਂ ਦੀ ਇਹ ਫਿਲਮ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਹੁਣ ਤੋਂ ਪਹਿਲਾਂ ਮਨ 'ਚ ਸੋਚ ਲੈ ਕਿ ਇਹੋ ਜਿਹਾ ਮੁੰਡਾ ਚਾਹੀਦਾ ਤੈਨੂੰ। ਇਹੋ ਜਿਹਾ ਚਾਹੀਦਾ ਹੈ ਤਾਂ ਨਹੀਂ ਪਤਾ, ਬਸ ਇਹੋ ਜਿਹਾ ਨਾ ਹੋਵੇ। ਅਤੇ ਸਭ ਨੂੰ ਇਹ ਸੀ ਕਿ ਕਦੋਂ ਇਹੋ ਜਿਹੀ ਇੱਕ ਹੋਰ ਨਵੀਂ ਫਿਲਮ ਆਵੇਗੀ। ਤੇ ਹੁਣ ਮੈਂ ਤੁਹਾਨੂੰ ਦੱਸ ਦਵਾਂ ਕਿ ਇਹੋ ਜਿਹਾ ਹੀ ਨਹੀਂ ਬਲਕਿ ਕਾਲਾ ਸ਼ਾਹ ਕਾਲਾ 2 ਹੀ ਫਿਲਮ ਬਹੁਤ ਜਲਦੀ ਰਿਲੀਜ਼ ਹੋਣ ਜਾ ਰਹੀ ਹੈ। ਜੀ ਹਾਂ, ਇਸ ਗੱਲ ਦੀ ਇਨਫੋਰਮੇਸ਼ਨ ਖੁਦ ਬਿੰਨੂ ਢਿੱਲੋਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਦੇ ਦਿੱਤੀ ਹੈ। ਜੀ ਹਾਂ, ਇਹ ਹੈ ਬਿੰਨੂ ਢਿੱਲੋਂ ਦੇ ਨਵੀਂ ਫਿਲਮ ਨੂੰ ਲੈ ਕੇ ਨਵੀਂ ਅਪਡੇਟ ਤੇ ਫਿਲਮ ਦਾ ਨਾਮ ਹੈ ਕਾਲਾ ਸ਼ਾਹ ਕਾਲਾ 2। ਹੁਣ ਇਸ ਫਿਲਮ ਦੇ ਵਿੱਚ ਕੀ ਵੱਖਰਾ ਹੋਵੇਗਾ, ਕੀ ਨਵਾਂ ਹੋਵੇਗਾ ਇਸ ਫਿਲਮ ਦੇ ਵਿੱਚ, ਇਹ ਤਾਂ ਫਿਲਮ ਰਿਲੀਜ਼ ਹੋਏ ਤੇ ਪਤਾ ਲੱਗੇਗਾ। ਪਰ ਇਸ ਤੋਂ ਪਹਿਲਾਂ ਜੇਕਰ ਜੋ ਫਿਲਮਾਂ ਹੁੰਦੀਆਂ ਹਨ ਉਹਨਾਂ ਦੇ ਪਾਰਟ 2 ਦੀ ਗੱਲ ਕੀਤੀ ਜਾਵੇ ਤਾਂ ਬਹੁਤ ਫਿਲਮਾਂ ਇਹੋ ਜਿਹੀਆਂ ਹਨ ਜਿਨ੍ਹਾਂ ਦੇ ਪਾਰਟ 2 ਬਹੁਤੇ ਜ਼ਿਆਦਾ ਵਧੀਆ ਨਹੀਂ ਹੁੰਦੇ, ਉਹਨਾਂ ਦਾ ਪਾਰਟ 1 ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਹੁਣ ਦੇਖਣਾ ਇਹ ਹੈ ਕਿ ਇਸ ਫਿਲਮ ਦੀ ਜੋ ਸੈਕਿੰਡ ਫਿਲਮ ਬਣ ਰਹੀ ਹੈ ਯਾਨੀ ਕਾਲਾ ਸ਼ਾਹ ਕਾਲਾ 2 ਬਣ ਰਹੀ ਹੈ, ਇਹ ਵਧੀਆ ਹੋਵੇਗੀ ਜਾਂ ਫਿਰ ਉਸ ਦੇ ਨਾਲੋਂ ਬੇਕਾਰ ਹੋਵੇਗੀ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਬਾਕੀ ਤੁਸੀਂ ਦੱਸੋ ਕਿ ਤੁਹਾਨੂੰ ਇਸ ਫਿਲਮ ਦਾ ਕਿੰਨਾ ਕੁ ਇੰਤਜ਼ਾਰ ਹੈ। ਆਪਣੇ ਵੱਲੋਂ ਇਸ ਫਿਲਮ ਦੇ ਲਈ ਆਪਣੇ ਕਮੈਂਟਸ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਣਾ। ਅਤੇ ਤੁਸੀਂ ਕੀ ਚਾਹੁੰਦੇ ਹੋ ਕਿ ਇਸ ਫਿਲਮ ਦੇ ਵਿੱਚ ਹੁਣ ਕਿਹਦੀ ਕਿਹਦੀ ਜੋੜੀ ਦੇਖਣ ਨੂੰ ਜ਼ਿਆਦਾ ਤੁਸੀਂ ਐਕਸਾਈਟਡ ਹੋ, ਇਹ ਵੀ ਆਪਣੇ ਕਮੈਂਟਸ ਦੇਣਾ ਨਾ ਭੁੱਲਣਾ।